सत श्री अकाल, मैं हाँ जसवीर ते टीवी पंजाब दे खबरां दे इस बुलेटिन च तुहाडा स्वागत है। सब तो पहला एक नज़र पाउने आ अज दियां खास खास खबरां ते। पेंशनरां ते टैक्स कारण विरोधी पार्टियां दे निशाने ते मान सरकार। नवजोत सिद्धू ने कहा आखिरकार भीख वाला कटोरा बाहर आया, बकरे की मां कद तक खैर मनाएगी। विक्रम मजीठिया का मुख्यमंत्री भगवंत मान से वड्डा इल्जाम। मजीठिया ने कहा मुख्यमंत्री ने शराब पी के लिया विधानसभा की कार्रवाई च हिस्सा, सदन के गेट से एलकोहलिक मीटर लाजमी किया जाए। राजा वड़िंग का भगवंत मान नूं करारा जवाब। वड़िंग ने कहा राहुल गांधी ट्रक ड्राइवर दियां मुश्किलां सुन रहे, ट्रांसपोर्ट मंत्री वजों मेरे कार्यकाल च पंजाब दे मालिए च होया वाधा। दिल्ली नाल यारी बारे ज्ञानी हरप्रीत सिंह दे बयान ते विवाद। बलवंत सिंह राजवाणा ने की इस बयान की करड़ी निखेधी, नाल ही कहा तुहाडी ये यारी सानू पंथ नाल गद्दारी लगती है। अते जथेदार बलजीत सिंह दादूवाल ने किया राजवाणा के बयान का समर्थन। दादूवाल ने कहा जथेदार का काम कौम के शंके दूर करना होंदा है, पर तुहाडा बयान होर शंके वधा रहा है। ते हुण खबरां दा विस्थार। पंजाब सरकार ने विकास टैक्स के नाम से पेंशन धारकों तो 200 रुपए महीना वसूलन नूं प्रवानगी दे दी है, जिस तों बाद सरकार एक बार फिर विरोधी पार्टियां दे निशाने ते आ गई है। कांग्रेसी लीडर ने पंजाब की माली हालत नूं खस्ता करार दिता है। पंजाब कांग्रेस के सबका प्रधान नवजोत सिंह सिद्धू ने कहा कि आखिरकार भीख वाला कटोरा बाहर आ गया है, सरकार लोगों की जेब चों खजाना भर रही है। पहला कर्जे, फिर असिधे टैक्स, तो हुण स्पष्ट सीधे टैक्स। पंजाब सरकार की वित्तीय स्थिति गंभीर हालत च है। उधर विरोधी धिर के लीडर प्रताप सिंह बाजवा ने कहा कि सरकार तब्दीली के नाते नवे टैक्स लगा के लोगों को लुटना बंद करे। पहला पंजाब की जनता नूं मुफ्त बिजली वर्गियां कई सहूलतावां मान सरकार वल्लों दित्तियां गईयां, अते फिर बाद दे विच तेल दीयां कीमतां ते टैक्स वधा के इक तोहफा दित्ता गया। हुण अजिहा ही इक होर दूजा तोहफा मान सरकार वल्लों सरकारी नौकरी तों सेवा मुक्त हो चुके पेंशनरां नूं दित्ता गया। दस दईए कि हुण पेंशनरां नूं अपनी महीनावार पेंशन ते 200 रुपए विकास टैक्स वजों अदा करने पैणगे। इह फैसला पंजाब सरकार दे वित्त विभाग ने वीरवार नूं ही लिया अते इस दी नोटिफिकेशन भी जारी हो चुकी है अते इस नूं तुरंत प्रभाव दे नाल लागू ਕਰਜ਼ੇ ਅਸਿੱਧੇ ਟੈਕਸ ਅਤੇ ਹੁਣ ਸਿੱਧੇ ਟੈਕਸ ਪੰਜਾਬ ਸਰਕਾਰ ਨੇ ਸ਼ੁਰੂ ਕਰ ਦਿੱਤੇ ਨੇ। ਸਪਸ਼ਟ ਤੌਰ ਤੇ ਇਹ ਕਾਰਵਾਈ ਪੰਜਾਬ ਸਰਕਾਰ ਦੀ ਵਿੱਤੀ ਸਥਿਤੀ ਨੂੰ ਗੰਭੀਰ ਸੰਕਟ ਦੇ ਵਿੱਚ ਦਰਸਾਉਂਦੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਪੈਨਸ਼ਨਰਾਂ ਤੇ 200 ਰੁਪਏ ਦਾ ਵਿਕਾਸ ਟੈਕਸ ਲਗਾਉਣਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਾਜ ਦੇ ਲੋਕਾਂ ਤੇ ਇੱਕ ਹੋਰ ਗੇਟ ਮਨੀ ਹਮਲਾ। ਸੱਤਾ ਹਾਸਲ ਕਰਨ ਤੋਂ ਪਹਿਲਾਂ ਕਿਤੇ ਵਾਅਦੇ ਵੋਟਰਾਂ ਤੇ ਟੈਕਸ ਲਗਾ ਕੇ ਸਰਕਾਰ ਵੱਲੋਂ ਹੁਣ ਪੂਰੇ ਕਿਤੇ ਜਾ ਰਹੇ ਹੈ, ਜਦਕਿ ਮਾਫੀਆ ਸੱਤਾ ਤੇ ਕਾਬਜ਼ ਲੋਕਾਂ ਨੂੰ ਕਮਿਸ਼ਨ ਦੇ ਕੇ ਮਾਈਨਿੰਗ, ਸ਼ਰਾਬ, ਜ਼ਮੀਨ ਅਤੇ ਟਰਾਂਸਪੋਰਟ ਰਾਹੀਂ ਪੰਜਾਬ ਦੇ ਖਜ਼ਾਨੇ ਦਾ ਮਾਲੀਆ ਕੱਢਣਾ ਜਾਰੀ ਰੱਖ ਰਹੀ ਹੈ। ਇਸ ਤੋਂ ਬਾਅਦ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਮਾਨ ਨੂੰ ਘੇਰਦਿਆਂ ਕਿਹਾ ਪੈਟਰੋਲ ਅਤੇ ਡੀਜ਼ਲ ਤੇ ਦੂਜੀ ਵਾਰ ਵੈਟ ਲਗਾਉਣ ਅਤੇ ਬਿਜਲੀ ਦਰਾਂ ਵਧਾਉਣ ਤੋਂ ਬਾਅਦ ਹੁਣ ਪੰਜਾਬ ਦੇ ਕੋਈ ਨੂਰ ਸੀਐਮ ਭਗਵੰਤ ਮਾਨ ਨੇ ਸੂਬੇ ਦੇ ਪੈਨਸ਼ਨਰਾਂ ਤੇ 200 ਰੁਪਏ ਪ੍ਰਤੀ ਮਹੀਨਾ ਵਿਕਾਸ ਟੈਕਸ ਲਗਾਇਆ। ਆ ਪੰਜਾਬ ਰੇਤ ਦੀ ਖੁਦਾਈ ਤੋਂ 20,000 ਕਰੋੜ ਰੁਪਏ ਅਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਕੇ 34,000 ਕਰੋੜ ਰੁਪਏ ਦਾ ਮਾਲੀਆ ਇਕੱਠਾ ਕਰਨ ਵਿੱਚ ਅਸਫਲ ਰਹੀ ਤਾਂ ਹੁਣ ਸਰਕਾਰ ਅਜਿਹੇ ਸਖਤ ਕਦਮ ਦੇ ਨਾਲ ਮਾਲੀਆ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਸੂਬੇ ਦੇ ਵਿੱਚ ਲੱਖਾਂ ਪੈਨਸ਼ਨਰ ਨੇ ਜੋ ਇਸ ਨਾਲ ਪ੍ਰਭਾਵਿਤ ਹੋਣਗੇ। ਜ਼ਾਹਰ ਹੈ ਕਿ ਆਪ ਕੋਲ ਪੰਜਾਬ ਦੀ ਆਰਥਿਕਤਾ ਨੂੰ ਮੁੜ ਸੁਰਜੀਤ ਕਰਨ ਲਈ ਕੋਈ ਵੀ ਟਿਕਾਊ ਰੋਡ ਮੈਪ ਨਹੀਂ ਹੈ। ਉਹਦੀ ਪੰਜਾਬ ਸਰਕਾਰ ਵੱਲੋਂ ਲਿਆ ਇਹ ਫੈਸਲਾ ਸਹੀ ਹੈ, ਕਿੰਨਾ ਕੁ ਸਹੀ ਹੈ ਅਤੇ ਕਿੰਨਾ ਕੁ ਗਲਤ, ਇਸ ਮਾਮਲੇ ਦੇ ਵਿੱਚ ਜਦੋਂ ਪ੍ਰਸਿੱਧ ਅਰਥ ਸ਼ਾਸਤਰੀ ਬਲਵਿੰਦਰ ਸਿੰਘ ਟਿਵਾਣਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ ਆਓ ਜਾਣਦੇ ਹਾਂ। ਵੀ ਪੈਨਸ਼ਨਰਸ ਦੇ ਉੱਤੇ ਜਿਹੜੇ ਬੰਦੇ ਬਜ਼ੁਰਗ ਹੋਵੇ 58 ਜਾਂ 60 ਸਾਲ ਤੋਂ ਉੱਤੇ, ਉਹਨਾਂ ਨੂੰ ਪੈਨਸ਼ਨ ਮਿਲਦੀ ਹੈ ਜੀ। ਪਹਿਲਾਂ ਤਾਂ ਨਵੀਂ ਪੈਨਸ਼ਨ ਸਕੀਮ ਜਿਹੜੀ ਹੈ ਉਹਦੇ ਚ ਹੈ ਹੀ ਕੁਛ ਨੀ ਗਾ, ਉਹਦੇ ਬਾਰੇ ਹਾਲੇ ਕੋਈ ਫੈਸਲਾ ਨਹੀਂ ਆ। ਓਲਡ ਪੈਨਸ਼ਨ ਚ ਪੈਨਸ਼ਨ ਕੋਈ ਜਿਹੜੀ ਹੈ ਥੋੜੀ ਵਾਲੀ ਠੀਕ ਢੰਗ ਨਾਲ ਮਿਲਦੀ ਆ, ਉਹ ਵੀ ਲੋਕਾਂ ਨੇ ਲੜਕੇ ਲਈ ਦੀ ਹੈ ਜੀ। ਹੁਣ ਉਹਦੇ ਵਿੱਚ ਇਸ ਤਰ੍ਹਾਂ ਟੈਕਸ ਲਾ ਦੇਣਾ, ਟੈਕਸ ਨੀ ਕਟੌਤੀ ਕਰ ਦੇਣੀ ਹੈ ਜੀ। 200 ਰੁਪਏ ਪ੍ਰਤੀ ਮਹੀਨਾ ਸਾਰਿਆਂ ਦੇ ਲਾ ਵੱਡੇ ਤੋਂ, ਚਾਹੇ ਪੀਐਨ ਦੀ ਹੋਵੇ 14,000, ਚਾਹੇ ਫਿਰ ਕਿਸੇ ਆਈਐਸ ਦੀ ਹੋਵੇ, ਪੀਸੀਐਸ ਦੀ ਹੋਵੇ, 1,00,000 ਰੁਪਇਆ, ਉਹਨਾਂ ਸਾਰਿਆਂ ਦੇ 200 ਰੁਪਇਆ ਟੈਕਸ ਲਾ ਦੇਣਾ, ਇਹ ਬਹੁਤ ਇੱਕ
ਜਿਹੜਾ ਬੀਤੀ ਦਿਵਾਲੇ ਦਾ ਨਿਸ਼ਾਨੀ ਹੈ, ਅਦਰਵਾਈਜ਼ ਜਿਹੜਾ ਟੈਕਸ ਕਲੈਕਟ ਕਰਨਾ ਉਹਦੇ ਹੋਰ ਬਹੁਤ ਸਾਰੇ ਮੈਥਡ ਹੈਗੇ ਆ, ਹੈ ਨਾ ਜੀ। ਤੁਸੀਂ ਜਿਹੜੇ ਅਮੀਰ ਬੰਦੇ ਹੈਗੇ ਆ ਉਹਨਾਂ ਤੇ ਜੇ ਟੈਕਸ ਲਾਉਣਾ ਉਹਦੇ ਕਈ ਤਰੀਕੇ ਹੈ। ਤੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਬਿਜਲੀ ਤੇ ਫ੍ਰੀ ਦੇ ਰਹੇ ਹਾਂ ਤੇ ਜਿਹੜੀਆਂ ਲੇਡੀਜ਼ ਆ ਉਹਨੂੰ 1,000 ਰੁਪਇਆ ਦੇਣਾ, ਦੂਜੇ ਪੈਸੇ ਤੁਸੀਂ ਉਸੇ ਲੇਡੀਜ਼ ਦੀ ਪੈਨਸ਼ਨ ਤੇ 2,000 ਰੁਪਇਆ ਪ੍ਰਤੀ ਮਹੀਨਾ ਟੈਕਸ ਵੀ ਲਾ ਰਹੇ ਹੋ ਜਿਹਨੂੰ ਮਿਲਣਾ। ਇਸ ਲਈ ਇਹ ਜਿਹੜਾ ਫੈਸਲਾ ਗਲਤ ਹੈ, ਇਹਨੂੰ ਪੰਜਾਬ ਸਰਕਾਰ ਨੂੰ ਵਿਚਾਰਨਾ ਚਾਹੀਦਾ ਤੇ ਫੈਸਲਾ ਵਾਪਸ ਲੈਣ ਦੀ ਲੋੜ ਹੈਗੀ ਹੈ, ਵਾਪਸ ਲੈਣਾ ਚਾਹੀਦਾ। ਦੱਸ ਦਈਏ ਕਿ ਇਹ ਟੈਕਸ ਸਿੱਧੇ ਤੌਰ ਤੇ ਰਿਟਾਇਰਡ ਮੁਲਾਜ਼ਮਾਂ ਦੀ ਪੈਨਸ਼ਨ ਵਿੱਚੋਂ ਕੱਟੇ ਜਾਣਗੇ ਅਤੇ ਇਸ ਦੀ ਵਸੂਲੀ ਲਈ ਸਰਕਾਰ ਨੂੰ ਕੁਝ ਵੀ ਖਰਚ ਨਹੀਂ ਕਰਨਾ ਪਵੇਗਾ। 200 ਰੁਪਏ ਵਿਕਾਸ ਟੈਕਸ ਵਸੂਲਣ ਦੇ ਨਾਲ ਪੰਜਾਬ ਸਰਕਾਰ ਨੂੰ ਸੂਬੇ ਦੇ ਤਕਰੀਬਨ 350,000 ਪੈਨਸ਼ਨਰਾਂ ਤੋਂ ਹਰ ਸਾਲ ਕਰੀਬ 84 ਕਰੋੜ ਰੁਪਏ ਦੀ ਆਮਦਨ ਹੋਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੱਡਾ ਇਲਜ਼ਾਮ ਲਾਇਆ। ਮਜੀਠੀਆ ਨੇ ਕਿਹਾ ਕਿ ਭਗਵੰਤ ਮਾਨ ਲੋਕ ਸਭਾ ਵਾਂਗ ਪੰਜਾਬ ਦੀ ਵਿਧਾਨ ਸਭਾ 'ਚ ਵੀ ਸ਼ਰਾਬ ਪੀ ਕੇ ਬੋਲ ਰਹੇ ਨੇ। ਮਜੀਠੀਆ ਮੁਤਾਬਕ ਉਹਨਾਂ ਨੂੰ ਇੱਕ ਭਰੋਸੇਯੋਗ ਸੂਤਰ ਤੋਂ ਇਸ ਬਾਰੇ ਪਤਾ ਲੱਗਿਆ ਹੈ। ਮੁੱਖ ਮੰਤਰੀ ਨੇ ਸ਼ਰਾਬ ਦੇ ਨਸ਼ੇ 'ਚ ਸਿੱਖਾਂ ਦੇ ਦਾੜੇ ਬਾਰੇ ਮੰਦਭਾਗਾ ਬਿਆਨ ਦਿੱਤਾ ਹੈ। ਮਜੀਠੀਆ ਨੇ ਪੰਜਾਬ ਦੇ ਰਾਜਪਾਲ ਨੂੰ ਅਪੀਲ ਕੀਤੀ ਹੈ ਕਿ ਅੱਗੇ ਤੋਂ ਵਿਧਾਨ ਸਭਾ 'ਚ ਜਾਣ ਤੋਂ ਪਹਿਲਾਂ ਸਾਰੇ ਮੈਂਬਰਾਂ ਦਾ ਐਲਕੋਹਲਿਕ ਟੈਸਟ ਕੀਤਾ ਜਾਵੇ ਤਾਂ ਜੋ ਪਤਾ ਚੱਲ ਸਕੇ ਕਿ ਕੋਈ ਸ਼ਰਾਬ ਪੀ ਕੇ ਤਾਂ ਨਹੀਂ ਬੋਲ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਿਧਾਨ ਸਭਾ ਦੇ ਵਿੱਚ ਦਾੜੀ ਨੂੰ ਲੈ ਕੇ ਦਿੱਤੇ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਮਲਾਵਰ ਰੁਖ ਅਪਣਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਹੁਣ ਸੀਨੀਅਰ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਨੇ ਮੁੱਖ ਮੰਤਰੀ ਮਾਨ ਦੇ ਵੱਡਾ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਇਹ ਬਿਆਨ ਦੇਣ ਵੇਲੇ ਮੁੱਖ ਮੰਤਰੀ ਸ਼ਰਾਬ ਪੀ ਕੇ ਵਿਧਾਨ ਸਭਾ ਵਿੱਚ ਗਿਆ ਸੀ। ਮਜੀਠੀਆ ਨੇ ਤੰਜ ਕਸਦਿਆਂ ਕਿਹਾ ਕਿ ਇਹ ਬਦਲਾ ਵਿਧਾਨ ਸਭਾ ਦੇ ਵਿੱਚ ਗੁਰੂਆਂ ਦੀ ਬੇਅਦਬੀ ਕਰਨ ਲਈ ਆਇਆ ਸੀ। ਉਹਨਾਂ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਦਾੜੀ ਬਾਰੇ ਬਿਆਨ ਦੇਣਾ ਵੀ ਕਿਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਏਜੰਡਾ ਤਾਂ ਨਹੀਂ। ਔਰ ਮੈਨੂੰ ਬੜੇ ਇੱਕ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਕੱਲ DGP ਦਾ ਬਿੱਲ ਆ ਰਿਹਾ ਤੇ ਤੁਸੀਂ ਉਹਨੇ ਕੈਬਨਿਟ 'ਚ ਤਾਂ ਲਿਆ ਹੀ ਨਹੀਂ, ਸਿੱਧੇ ਉੱਥੇ ਲਿਆ। ਮੇਰੇ ਬੜੇ ਵੱਡੇ ਸੋਰਸ ਨੇ ਕਹੀ ਹੈ ਮੈਨੂੰ ਇਹ ਗੱਲ, ਕਹਿੰਦਾ ਸਰ ਉਸ ਦਿਨ ਵੀ ਇਹ ਪੀ ਕੇ ਆਇਆ ਸੀ। ਪੰਜਾਬ ਦੀ ਵਿਧਾਨ ਜਿਹੜਾ ਪੰਜਾਬ ਦੀ ਲੋਕ ਸਭਾ 'ਚ ਪੀ ਕੇ ਜਾ ਸਕਦਾ ਔਰ ਉਹਦੀ ਸ਼ਿਕਾਇਤ ਉਹਨਾਂ ਦੇ ਸਾਥੀ MP ਖਾਲਸਾ ਜੀ ਕਰ ਸਕਦੇ ਆ ਜਾਂ ਲੋਕ ਉਹਨੂੰ ਸੁੰਘਦੇ ਆ ਵਿਧਾਨ ਪਾਰਲੀਮੈਂਟ 'ਚ, ਦੇਸ਼ ਦਾ ਸਪੀਕਰ ਇਹ ਗੱਲ ਕਹਿ ਸਕਦਾ ਕਿ ਜਿਹੜੀ ਵਿਧਾਨ ਸਭਾ 'ਚ ਕੰਟਰੋਲ ਹੀ ਇਹਨਾਂ ਦਾ, ਬਹੁਮਤ ਇਹਨਾਂ ਦਾ, ਉੱਥੇ ਪੀ ਕੇ ਆਉਣ ਤੋਂ ਕੀ ਇਹਨਾਂ ਨੇ 2 ਵਾਰੀ ਵੀ ਸੋਚਣਾ ਆਉਣ ਤੋਂ ਪਹਿਲਾਂ? ਔਰ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿ ਰਿਹਾ ਔਰ ਮੈਂ ਰਿਕੁਐਸਟ ਵੀ ਕਰਦਾ ਸਪੀਕਰ ਸਾਹਿਬ ਨੂੰ, ਜੇ ਤੁਸੀਂ ਜਿਵੇਂ ਡਰਾਈਵਿੰਗ ਤੋਂ ਪਹਿਲਾਂ ਕਈ ਵਾਰੀ ਰਾਤ ਨੂੰ ਚੈਕਿੰਗ ਹੁੰਦੀ ਨਾ, ਚੰਡੀਗੜ੍ਹ ਪੁਲਿਸ ਕਰਦੀ ਹੈ, ਉੱਥੇ ਕਰਾ ਦਿਆ ਕਰੋ ਇਹਦੀ ਚੈਕਿੰਗ। ਫੂਕਾਂ ਮਾਰ ਕੇ ਜਿਹੜੀ ਚੈੱਕ ਕਰਦੇ ਆ, ਬ੍ਰੈਥ ਟੈਸਟ ਹੁੰਦਾ, ਕਿਉਂਕਿ ਇਹਨੇ ਤਾਂ ਪੀ ਕੇ ਆਈ ਜਾਣਾ ਔਰ ਪੀ ਕੇ ਆ ਕੇ ਉੱਥੇ ਲੋਕਾਂ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਕੌਮ ਦਾ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਸਿੱਖਾਂ ਦਾ ਨਿਰਾਦਰ ਕਰੂਗਾ? ਇਹ ਬਰਦਾਸ਼ਤ ਨਹੀਂ ਕਿਸੇ ਨੇ ਕਰਨਾ, ਇੱਕ ਵਾਰੀ ਨਹੀਂ ਅਨੇਕਾਂ ਵਾਰੀ ਹੋ ਗਈ ਆ। ਮਗਰ ਪੰਜਾਬ ਦੀ ਵਿਧਾਨ ਸਭਾ 'ਚ ਤਾਂ ਤੁਸੀਂ ਇਹ ਕੰਟਰੋਲ ਕਰ ਸਕਦੇ ਹੋ, ਮਗਰ ਤੁਸੀਂ ਨਹੀਂ ਕਰਨਾ, ਠੀਕ ਸਮਝਿਆ? ਤੇ ਮੈਂ ਤਾਂ ਆਸ ਕਰਦਾ, ਉਮੀਦ ਕਰਦਾ ਦੈਟ ਇਧਰ ਚੰਡੀਗੜ੍ਹ ਪੁਲਿਸ ਦੀ ਡਿਊਟੀ ਲੱਗ ਜਾ ਕਰੇ। ਗਵਰਨਰ ਸਾਹਿਬ ਨੂੰ ਮੈਂ ਕਹਿੰਦਾ ਨੈਕਸਟ ਟਾਈਮ ਕਿ ਤੁਸੀਂ ਆਪਦੀ ਅਗਲੀ ਵਾਰੀ ਸੰਬੋਧਨ ਜਾਣ ਤੋਂ ਪਹਿਲਾਂ ਇਹਦਾ ਟੈਸਟ ਕਰਾ ਲਓ ਸਾਰਾ, ਲੋਕਾਂ ਨੂੰ ਪਤਾ ਹੋਵੇ ਕਿ ਅੱਜ ਖਾਧੀ ਪੀਤੀ ਤੇ ਬੈਠਿਆ ਕਿ ਅੱਜ ਸੋਫੀ ਬੈਠਿਆ। ਕਿਉਂਕਿ ਇਹ ਨਹੀਂ ਕਿਸੇ ਨੇ ਬਰਦਾਸ਼ਤ ਕਰਨੀ ਕਿ ਉੱਥੇ ਤੁਸੀਂ ਬੋਲੀ ਤੁਰੀ ਜਾਓ, ਜੋ ਮਰਜ਼ੀ ਬੋਲੀ ਜਾਓ। ਕੱਲ ਅੱਜ ਤਾਂ ਸਿੱਖਾਂ ਦੀ ਗੱਲ ਕਰਤੀ ਆ, ਕੱਲ ਉੱਠ ਕੇ ਕਹਿ ਦੂਗਾ ਜੀ ਮੈਨੂੰ ਤਾਂ ਮੰਦਰਾਂ 'ਚੋਂ ਨਹੀਂ ਪਸੰਦ ਜਿਹੜਾ ਇਹ ਉੱਥੇ ਚੱਲਦਾ, ਤੇ ਉੱਥੇ ਲਈ ਵੀ ਮੈਂ ਅੱਜ ਫੈਸਲਾ ਕਰ ਦੂ। ਇੱਕ ਸ਼ਰਾਬੀ ਕਬਾਬੀ ਬੰਦਾ ਜਿਹੜਾ ਆਪਦੇ ਪਰਿਵਾਰ ਦਾ ਨਾ ਹੋ ਸਕਿਆ, ਆਪਦੇ ਨਿਆਣਿਆਂ ਦਾ ਨਾ ਹੋ ਸਕਿਆ, ਆਪਦੀ ਮਾਂ ਤੇ ਝੂਠੀਆਂ ਸਹੁੰਆਂ ਖਾਣ ਵਾਲਾ, ਕੀ ਉਹ ਗੁਰਸਿੱਖਾਂ ਨੂੰ ਹੁਣ ਦੱਸੂ ਕਿ ਤੁਸੀਂ ਭਾਈ ਆਪਦੀ ਜੀਵਨ ਜਾਂਚ ਕਿਵੇਂ ਬਤੀਤ ਕਰਨੀ? ਉਹਨਾਂ ਦੇ ਦਾੜੇ ਤੇ ਮਜ਼ਾਕ ਉਡਾਊ? ਉਹਨਾਂ ਦੇ ਸਿੱਖੀ ਸਰੂਪ ਤੇ ਮਜ਼ਾਕ ਉਡਾਊ? ਇਹ ਕੌਣ ਬਰਦਾਸ਼ਤ ਕਰੂ? ਜ਼ਿਕਰ ਕਰ ਦਈਏ ਕਿ ਵਿਧਾਨ ਸਭਾ ਦੀ ਕਾਰਵਾਈ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਜਿਵੇਂ ਉਹ ਦਿਲੋਂ ਨੇ ਉਵੇਂ ਹੀ ਉਹ ਜ਼ੁਬਾਨੋਂ ਹੈ, ਅਸੀਂ ਮੌਕਾ ਵੇਖੀ ਦਾੜੀ ਨਹੀਂ ਖੋਲਦੇ। ਪੰਜਾਬ ਵਿਧਾਨ ਸਭਾ ਦੀ ਕਾਰਵਾਈ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਦੇ ਨਾਲ ਹੀ ਕਾਂਗਰਸ ਤੇ ਵੀ ਤਿੱਖੇ ਨਿਸ਼ਾਨੇ ਬਿੰਨੇ ਸਨ। ਭਗਵੰਤ ਮਾਨ ਨੇ ਕਿਹਾ ਸੀ ਕਿ ਰਾਹੁਲ ਗਾਂਧੀ ਟਰੱਕਾਂ ਤੇ ਚੜਿਆ ਫਿਰਦਾ ਹੈ ਤੇ ਰਾਜਾ ਵੜਿੰਗ ਬੱਸਾਂ ਤੋਂ ਡਰਿਆ ਫਿਰਦਾ ਹੈ। ਮੁੱਖ ਮੰਤਰੀ ਮਾਨ ਦੇ ਇਸ ਬਿਆਨ ਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜਵਾਬ ਦਿੱਤਾ। ਵੜਿੰਗ ਨੇ ਕਿਹਾ ਕਿ ਰਾਹੁਲ ਗਾਂਧੀ ਟਰੱਕਾਂ 'ਚ ਸਵਾਰ ਹੋ ਕੇ ਡਰਾਈਵਰਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ।
ਭਾਜਪਾ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਇਸ ਗੱਲ ਦੀ ਤਕਲੀਫ ਹੈ। ਵੜਿੰਗ ਨੇ ਬੱਸਾਂ ਤੋਂ ਡਰਨ ਵਾਲੇ ਬਿਆਨ ਬਾਰੇ ਕਿਹਾ ਕਿ ਅਜਿਹਾ ਕੁਝ ਨਹੀਂ ਹੈ, ਬੱਸਾਂ ਕਾਰਨ ਹੀ ਉਹਨਾਂ ਦਾ ਸਿਆਸੀ ਕਰੀਅਰ ਅੱਗੇ ਵਧਿਆ ਹੈ। ਵੜਿੰਗ ਅਨੁਸਾਰ ਉਹਨਾਂ ਨੇ ਟਰਾਂਸਪੋਰਟ ਮੰਤਰੀ ਵਜੋਂ ਕੰਮ ਕਰਦੇ ਹੋਏ ਬੱਸ ਮਾਫੀਆ ਤੇ ਸ਼ਿਕੰਜਾ ਕੱਸਿਆ ਸੀ, ਇਸ ਨਾਲ ਪੰਜਾਬ ਦੇ ਮਾਲੀਏ 'ਚ ਕਾਫੀ ਵਾਧਾ ਹੋਇਆ ਸੀ। ਹਾਲ ਹੀ ਵਿੱਚ ਹੋਈ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਇਜਲਾਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਧਿਰਾਂ ਤੇ ਕਈ ਸਾਰੇ ਨਿਸ਼ਾਨੇ ਸਾਧੇ ਸੀ ਅਤੇ ਇਸ ਦਰਮਿਆਨ ਉਹਨਾਂ ਨੇ ਕਾਂਗਰਸ ਪਾਰਟੀ ਤੇ ਨਿਸ਼ਾਨੇ ਸਾਧੇ ਹੋਏ ਕਿਹਾ ਸੀ ਕਿ ਰਾਹੁਲ ਗਾਂਧੀ ਟਰੱਕਾਂ ਤੇ ਚੜਿਆ ਫਿਰਦਾ ਅਤੇ ਰਾਜਾ ਵੜਿੰਗ ਬੱਸਾਂ ਤੋਂ ਡਰਿਆ ਫਿਰਦਾ। ਤੇ ਕੀ ਬੋਲ ਰਹੇ ਸੀਗੇ ਆ ਮੇਰੇ ਚੁਣੇ ਹੋਏ, ਆ ਸਾਡੇ ਹੀਰੇ ਨੇ ਇਹ ਸਾਰੇ ਚੁਣੇ ਹੋਏ, ਆ ਵੀ ਸਾਰੇ ਹੀਰੇ ਚੁਣੇ ਨੇ ਲੋਕਾਂ ਨੇ, ਲੋਕਾਂ ਦੀ ਗਲਤ ਨਹੀਂ ਹੋ ਸਕਦੀ ਚੋਇਸ, ਤੇ ਇਹਨਾਂ ਬਾਰੇ ਕੀ ਕਹਿੰਦੇ ਸੀਗੇ। ਮੈਂ ਤੇ ਬੜਾ ਹੈਰਾਨ ਹਾਂ ਕਿਹੋ ਜਿਹਾ ਮਟੀਰੀਅਲ ਆ ਗਿਆ ਜੇ, ਤੇ ਜੇ ਮੈਂ ਕਹਾਂ ਰਾਹੁਲ ਗਾਂਧੀ ਟਰੱਕਾਂ ਤੇ ਚੜਿਆ ਫਿਰਦਾ, ਰਾਜਾ ਵੜਿੰਗ ਬੱਸਾਂ ਤੋਂ ਡਰਦਾ ਫਿਰਦਾ, ਕਿਹੋ ਜਿਹਾ ਮਟੀਰੀਅਲ ਆ ਗਿਆ ਜੇ ਦੇਸ਼ ਚ। ਇਸ ਮਾਮਲੇ ਦੇ ਵਿੱਚ ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਚੁੱਕਿਆ ਹੈ। ਵੀਡੀਓ ਜਾਰੀ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਰਾਹੁਲ ਗਾਂਧੀ ਦੇ ਟਰੱਕਾਂ ਤੇ ਚੜ੍ਹਨ ਤੇ ਵਿਰੋਧੀ ਪਾਰਟੀਆਂ ਨੂੰ ਕਾਫੀ ਤਕਲੀਫ ਹੋਈ ਹੈ, ਪਰ ਉਹ ਟਰੱਕ ਡਰਾਈਵਰਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਟਰੱਕਾਂ ਤੇ ਚੜ੍ਹੇ ਸੀ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਾਜਾ ਵੜਿੰਗ ਦੇ ਬੱਸਾਂ ਤੋਂ ਡਰਨ ਨੂੰ ਲੈ ਕੇ ਦਿੱਤੇ ਬਿਆਨ ਤੇ ਰਾਜਾ ਵੜਿੰਗ ਨੇ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਰਾਜਾ ਵੜਿੰਗ ਬੱਸਾਂ ਤੋਂ ਡਰਦਾ ਨਹੀਂ ਹੈ, ਸਗੋਂ ਬੱਸਾਂ ਤੋਂ ਹੀ ਉਹਨਾਂ ਦੀ ਚੜ੍ਹਾਈ ਹੋਈ ਹੈ। ਤੇ ਜਿਹਦੇ ਵਿੱਚ ਮਾਨ ਸਾਹਿਬ ਹੋਰਾਂ ਨੇ ਟਿੱਪਾ ਟਿੱਪਣੀ ਕਰਦਿਆਂ ਕਿਹਾ ਕਿ ਰਾਹੁਲ ਗਾਂਧੀ ਟਰੱਕਾਂ 'ਤੇ ਚੜਿਆ ਫਿਰਦਾ ਹੈ ਤੇ ਰਾਜਾ ਵੜਿੰਗ ਹੈ ਜਿਹੜਾ ਉਹ ਬੱਸਾਂ ਤੋਂ ਡਰਦਾ ਫਿਰਦਾ ਹੈ। ਇਹ ਰਾਹੁਲ ਗਾਂਧੀ ਦੇ ਟਰੱਕਾਂ 'ਤੇ ਚੜ੍ਹਨ ਦੀ ਤਕਲੀਫ ਬਹੁਤ ਲੋਕਾਂ ਨੂੰ ਹੋਈ, ਪਤਾ ਨਹੀਂ ਕਿਉਂ, ਬੀਜੇਪੀ ਵਾਲਿਆਂ ਨੂੰ ਵੀ ਹੋਈ, ਮਾਨ ਸਾਹਿਬ ਨੂੰ ਵੀ ਹੋਈ, ਕਿਉਂਕਿ ਰਾਹੁਲ ਗਾਂਧੀ ਟਰੱਕਾਂ 'ਚ ਬਹਿ ਕੇ ਲੋਕਾਂ ਦੀਆਂ ਤਕਲੀਫਾਂ ਜਾਣਦਾ ਔਰ ਖਾਸ ਕਰਕੇ ਜਦੋਂ USA ਉਹ ਟਰੱਕ ਦੇ ਵਿੱਚ ਚੜ੍ਹੇ, ਕਈਆਂ ਨੇ ਕਿਹਾ ਕਿ ਉਹ ਤਾਂ ਉਹਨਾਂ ਦਾ ਜਾਣਕਾਰ ਸੀ, ਪੁਰਾਣਾ ਕਾਂਗਰਸੀ ਸੀ, ਉਹਨਾਂ ਨੂੰ ਦੋਸਤ ਸੀ, ਕਿਸੇ ਨੇ ਕਿਹਾ ਉਹ ਨਾਲ ਪੜ੍ਹਦਾ ਰਿਹਾ ਹੈ, ਹਾਲਾਂਕਿ ਉਹ ਤਾਂ ਮੇਰੇ ਖਿਆਲ 30-32 ਸਾਲ ਦਾ ਨੌਜਵਾਨ ਹੈ। ਚਲੋ ਜਾਣਕਾਰ ਸੀ ਨਹੀਂ ਸੀ, ਉਹਨਾਂ ਨੇ ਟਰੱਕ 'ਚ ਚੜ੍ਹੇ ਤੇ ਟਰੱਕ ਵਾਲੇ ਭਰਾਵਾਂ ਦੀਆਂ ਨਾਲ ਗੱਲਾਂ ਕੀਤੀਆਂ, ਤਕਲੀਫਾਂ ਜਾਣੀਆਂ ਤੇ ਨਾਲ ਸਾਡੇ ਯਾਰ ਦਾ, ਸਾਡੇ ਭਰਾ ਦਾ ਉਹ ਗੀਤ ਸੁਣਿਆ 295, ਜਿਹਦੇ ਕਰਕੇ ਉਹ ਵੀਡੀਓ ਪੂਰੀ ਦੁਨੀਆ ਦੇ ਵਿੱਚ ਫੇਮਸ ਹੋਈ। ਮੈਨੂੰ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਬੱਸਾਂ ਤੋਂ ਡਰਦਾ ਹੈ, ਬੱਸਾਂ ਤੋਂ ਤਾਂ ਕਿਵੇਂ ਡਰ ਸਕਦਾ ਹੈ ਮਾਨ ਸਾਹਿਬ, ਇਹਨਾਂ ਬੱਸਾਂ ਦੇ ਕਰਕੇ ਤਾਂ ਰਾਜਾ ਵੜਿੰਗ ਦੀ ਇੰਨੀ ਚੜ੍ਹਾਈ ਹੋਈ ਹੈ, ਬਚਪਨ 'ਚ ਇਹਨਾਂ ਬੱਸਾਂ 'ਚ ਚੜ੍ਹੇ ਔਰ ਇਹਨਾਂ ਬੱਸਾਂ ਨੇ ਪੂਰੀ ਦੁਨੀਆ ਦੇ ਵਿੱਚ ਰਾਜੇ ਵੜਿੰਗ ਨੂੰ ਫੇਮਸ ਕੀਤਾ ਔਰ ਕਿਸ ਤਰ੍ਹਾਂ ਉਸ ਵੇਲੇ ਰੈਵਨਿਊ ਵਧਿਆ ਔਰ ਕਿਸ ਤਰ੍ਹਾਂ ਬੱਸ ਮਾਫੀਆ ਕੀਤਾ, ਇਹ ਦੁਨੀਆ ਦੇ ਲੋਕ ਜਾਣਦੇ ਆ। ਕਿਸੇ ਦੀ ਸਰਟੀਫਿਕੇਟ ਲੈਣ ਦੀ ਲੋੜ, ਸੋ ਕਿਸੇ ਪ੍ਰਕਾਰ ਦਾ, ਕਿਸੇ ਬੱਸ ਦਾ, ਕਿਸੇ ਇਨਕੁਆਇਰੀ ਦਾ ਕੋਈ ਡਰ ਨਹੀਂ ਹੈ। ਬਾਕੀ ਤੁਸੀਂ ਪੰਜਾਬ ਦੇ ਮਾਲਕ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਇੱਕ ਚੈਨਲ ਸ਼ੁਰੂ ਕਰਨ ਦੇ ਦਿੱਤੇ ਬਿਆਨ ਤੇ ਰਾਜਾ ਵੜਿੰਗ ਨੇ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਗੁਰਬਾਣੀ ਤੇ ਸਭ ਦਾ ਹੱਕ ਹੈ ਅਤੇ ਇਹ ਸਾਰਿਆਂ ਨੂੰ ਮੁਫ਼ਤ ਉਪਲਬਧ ਹੋਣੀ ਚਾਹੀਦੀ ਹੈ। ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਮ ਸੇ ਕਮ ਇਹ ਗੱਲ ਮੈਂ ਰੱਖੀ ਸੀ ਕਿ ਯੂਟਿਊਬ ਚੈਨਲ ਸਟਾਰਟ ਹੋਵੇ ਤੇ ਲੋਕਾਂ ਦੇ ਵਿੱਚ ਬਾਣੀ ਦਾ ਸਿੱਧਾ ਪ੍ਰਸਾਰਣ ਜਾਣਾ ਚਾਹੀਏ। ਬਹੁਤ ਚੰਗਾ ਫੈਸਲਾ ਮੈਂ ਸਮਝਦਾ ਲਿਆ ਤੇ ਉਹਨੂੰ ਤੌਰ ਤਰੀਕੇ ਨਾਲ ਵੀ ਰੱਖਿਆ ਜਾ ਸਕਦਾ, ਨਾ ਕਿ ਲੜ ਕੇ ਰੱਖਿਆ ਜਾ ਸਕਦਾ। ਵੇਖਣਾ ਹੋਵੇਗਾ ਕਿ ਰਾਜਾ ਵੜਿੰਗ ਵੱਲੋਂ ਦਿੱਤੇ ਇਸ ਬਿਆਨ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਫਿਰ ਆਮ ਆਦਮੀ ਪਾਰਟੀ ਦੇ ਕਿਸੇ ਆਗੂ ਦਾ ਕੋਈ ਬਿਆਨ ਸਾਹਮਣੇ ਆਉਂਦਾ ਹੈ ਜਾਂ ਫਿਰ ਦਿੱਲੀ ਨਾਲ ਸਾਡੀ ਪੁਰਾਣੀ ਯਾਰੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਚਾਹੇ ਇਹ ਬਿਆਨ ਹੱਸਦੇ ਹੋਏ ਦਿੱਤਾ ਸੀ, ਪਰ ਹੁਣ ਇਸ ਉੱਤੇ ਵਿਵਾਦ ਖੜਾ ਹੋ ਗਿਆ ਹੈ। ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਨੇ ਜਥੇਦਾਰ ਦੇ ਇਸ ਬਿਆਨ ਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਰਾਜੋਆਣਾ ਦੀ ਭੈਣ ਕਮਲਦੀਪ ਕੌਰ ਨੇ ਉਹਨਾਂ ਦੀ ਚਿੱਠੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਰਾਜੋਆਣਾ ਨੇ ਲਿਖਿਆ, ਸਿੰਘ ਸਾਹਿਬ ਜੀ, ਤੁਸੀਂ 6 ਜੂਨ ਨੂੰ ਹੀ ਆਪਣੇ ਸੰਦੇਸ਼ 'ਚ ਕਿਹਾ ਸੀ ਕਿ ਸਾਨੂੰ ਝੋਲੀ ਅੱਡ ਕੇ ਇਨਸਾਫ ਮੰਗਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹਨਾਂ ਹੁਕਮਰਾਨਾਂ ਨੇ ਇਨਸਾਫ ਨਹੀਂ ਕਰਨਾ। ਹੁਣ ਜਿਹੜੇ ਦਿੱਲੀ ਦੇ ਹੁਕਮਰਾਨਾਂ ਨੇ ਕੌਮ ਨੂੰ ਇਨਸਾਫ ਦੇਣਾ ਹੀ ਨਹੀਂ ਤਾਂ ਤੁਹਾਡੀ ਉਹਨਾਂ ਨਾਲ ਯਾਰੀ ਸਾਨੂੰ ਪੰਥਕ ਹਿੱਤਾਂ ਦੀ ਪਹਿਰੇਦਾਰੀ ਨਹੀਂ, ਸਗੋਂ ਖਾਲਸਾ ਪੰਥ ਨਾਲ ਗੱਦਾਰੀ ਲੱਗਦੀ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਅਹੁਦੇ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਬੀਤੇ ਦਿਨੀ ਉਹਨਾਂ ਕਿਹਾ ਸੀ ਕਿ ਸਾਡੀ ਦਿੱਲੀ ਵਾਲਿਆਂ ਨਾਲ ਯਾਰੀ ਹੈ। ਦਿੱਲੀ ਨਾਲ ਤਾਂ ਸਾਡੀ ਯਾਰੀ ਹੈ।
इससे हुन 27-28 साल तो जेल विच बंद बलवंत सिंह राजवाणा का बयान सामने आया। उन्होंने जेल विच एक चिट्ठी लिखते हुए साबका जथेदार ज्ञानी हरप्रीत सिंह के निशाने साधी है। बलवंत सिंह राजवाणा वालों आई चिट्ठी भैन बीबी कमलदीप कौर ने सोशल मीडिया से साझी की है। राजवाणा ने कहा कि तुहाडी यह यारी सानू खालसा पंथ नाल गद्दारी लगती है। चिट्ठी दे विच बलवंत सिंह राजवाणा लिखते ने, सब तो पहला असी समुचे खालसा पंथ की चढ़ती कला लई उस अकाल पुरख वाहिगुरु अगे अरदास करते हैं। खालसा जी साडा जीवन साडे गुरु साहिबान जी के तख्त साहिबाना नु समर्पित है। मीरी पीरी ते मालक छेवें पातशाह साहिब श्री गुरु हरगोबिंद साहिब जी दे वरो साई तख्त श्री अकाल तख्त साहिब जी नु टैंका अते तोपा नाल ढाहुण पंजाब अते दिल्ली दीआं गलियां विच मारे गए हजारा निर्दोष सिखां दे होए कतलेआम दे विरुद्ध साडे भरा घरां तो गए अज तक वापस नहीं आए। खालसा जी अज जदों उसे तख्त दे सिंह साहिब श्री अकाल तख्त साहिब जी ते बैठ के ठहाके मार के हसदे होए कहंदे ने, साडी दिल्ली नाल यारी है, हैगी ता है, तां असीं इत्थे इह कहना चाहुंदे आं सिंह साहिबान जी तुहाडी दिल्ली नाल यारी नूं असीं पंथक हिता दी पहरेदार तां मंनदे आं जेकर तुसीं 2019 विच श्री गुरु नानक पातशाह जी दे 550वां प्रकाश पुरब ते केंद्र सरकार वल्लों बंदी सिंघां दी रिहाई लई जारी कीता नोटिफिकेशन लागू करवाया हुंदा अते 1984 दा इंसाफ लिया हुंदा। जेकर तुसीं श्री गुरु तेग बहादुर जी दे 400 साला प्रकाश पुरब ते केंद्र सरकार वल्लों दिल्ली लाल किले ते करवाए गए समागम दे विच शामिल हो के उत्थे कौमी इंसाफ अते कौमी हिता दी गल करदे, तुसीं उस धार्मिक समागम दा बायकॉट करके अते राघव चड्ढा दी मंगनी विच शामिल हो के किहड़े पंथक हिता दी पहरेदारी कर रहे सी सानू समझ नहीं आउंदी। बलवंत सिंह राजवाणा ने अगे लिखदिआं कहा, सिंह साहिब जी तुहाडी पंथक पहरेदारी ते उस समय प्रश्न चिन्ह लग जांदा है जदों तुसीं श्री अकाल तख्त साहिब जी नूं ढह ढेरी करन वाली हजारां निर्दोष सिखां दी कातल कांग्रेस दे पतित मुख मंत्री दे मुंडे दे व्याह विच शामिल हो के आप अरदास करके पंथक हितां नाल धरोह कमांदे रहे। तुहाडे पहरेदारी ते उदों वी प्रश्न चिन्ह लग जांदा है जदों तुसीं डेरा मुखी नूं वार वार मिलदी पैरोल नूं वी नहीं रोक पाउंदे जिसदे खिलाफ श्री अकाल तख्त साहिब तों हुक्मनामा जारी होया सी। सिंह साहिब जी, तुसीं 6 जून नूं अपने संदेश विच कहा सी कि सानूं झोली अड के इंसाफ मंगण दी जरूरत नहीं है क्योंकि इन्हां हुक्मरानां ने इंसाफ नहीं करना। हुण जिहड़े दिल्ली दे हुक्मरानां ने कौम नूं इंसाफ देना ही नहीं तां तुहाडी उन्हां नाल यारी सानूं पंथक हिता दी पहरेदारी नहीं सगों तुहाडी इह यारी सानूं खालसा पंथ नाल गद्दारी लगती है। जदों असीं कौमी दर्द अते कौमी जज्बातां तों सखणे लोकां नूं कौम ते होए भयानक जुल्म नूं भुल के श्री अकाल तख्त साहिब जी ते बैठ के हासा ठट्ठा करदे होए देखदे हां तां साडे मनां नूं ठेस पहुंचदी है अते सानू अपने भरावां दीआं शहादतां याद आउंदियां ने। हुण वेखणा होवेगा कि बलवंत सिंह राजवाणा वल्लों चुके गए इन्हां सवालां दा श्री अकाल तख्त साहिब दे साबका कार्यकारी जथेदार ज्ञानी हरप्रीत सिंह दा कोई बयान सामने आउंदा है जां फिर नहीं। ज्ञानी हरप्रीत सिंह दे बयान ते हरियाणा सिख गुरुद्वारा प्रबंधक कमेटी दे साबका प्रधान जथेदार बलजीत सिंह दादूवाल दा बयान भी सामने आया है। दादूवाल ने कहा कि असी राजवाणा वल्लों चुके सवालां नाल सहमत हां। उन्हें कहा कि यो सवाल जो असी पहला चुकते सी तो उन्होंने लगता सी कि श्रोमणी अकाली दल और श्रोमणी कमेटी से सवाल खड़े किए जा रहे हैं। इस दे नाल ही उन्हें कहा कि जथेदार का काम हुंदा कौम च पैदा शंकावां खत्म करना, पर जथेदार का बयान होर शंके खड़े कर देवे तो यह मंदभागी गल है। ਸਾਡੀ ਦਿੱਲੀ ਨਾਲ ਯਾਰੀ ਵਾਲੇ ਬਿਆਨ ਨੂੰ ਲੈ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਹੁਣ ਧਾਰਮਿਕ ਸਿੱਖ ਆਗੂਆਂ ਦੇ ਵੱਲੋਂ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਭਾਈ ਬਲਵੰਤ ਸਿੰਘ ਰਾਜਵਾਨਾ ਵੱਲੋਂ ਜਤਾਈ ਗਈ ਨਾਰਾਜ਼ਗੀ ਤੋਂ ਬਾਅਦ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਵੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦਿੱਤੇ ਬਿਆਨਾਂ ਤੇ ਕਈ ਸਾਰੇ ਸਵਾਲ ਚੁੱਕੇ ਨੇ। ਤੇ ਜੋ ਭਾਈ ਬਲਵੰਤ ਸਿੰਘ ਰਾਜਵਾਨਾ ਨੇ ਅੱਜ ਕਿਹਾ ਉਹ ਸਾਡੇ ਕੁਰਬਾਨੀ ਵਾਲੇ ਸਿੰਘਾਂ ਸੀ, ਉਹਨਾਂ ਦੀ ਕੁਰਬਾਨੀ ਦਾ ਸਤਿਕਾਰ ਕਰਦੇ ਆਂ। ਇਹੀ ਗੱਲਾਂ ਅਸੀਂ ਪਹਿਲਾਂ ਕਹਿੰਦੇ ਸੀ ਤਾਂ ਉਹਨਾਂ ਨੂੰ ਲੱਗਦਾ ਸੀ ਸ਼ਾਇਦ ਕੋਈ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਤੇ ਸਵਾਲ ਖੜੇ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦਾ ਸਾਰੀਆਂ ਪੰਥਕ ਸੰਸਥਾਵਾਂ ਸਤਿਕਾਰ ਕਰਦੀਆਂ ਨੇ। ਜੇ ਵਿਰੋਧ ਆ ਤੇ ਸਿਰਫ ਮੌਜੂਦਾ ਪ੍ਰਬੰਧਕੀ ਸਿਸਟਮ ਦੇ ਨਾਲ ਕਿ ਜਿਸ ਤਰ੍ਹਾਂ ਇਹਨਾਂ ਸੰਸਥਾਵਾਂ ਨੂੰ ਜਿਹੜਾ ਨਿੱਜੀ ਹਿੱਤਾਂ ਵਾਸਤੇ ਵਰਤਿਆ ਜਾ ਰਿਹਾ, ਕੌਮ ਤੇ ਪੰਥ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਜਿਹੜਾ ਹੈਗਾ ਉਹ ਕੌਮ ਤੇ ਪੰਥ ਦੇ ਭਲੇ ਲਈ ਜਿਹੜਾ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਸੋ ਅੱਜ ਭਾਈ ਬਲਵੰਤ ਸਿੰਘ ਰਾਜਵਾਣਾ ਨੇ ਵੀ ਕਿਹਾ, ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਬਾਰੇ ਜਿਹੜੀ ਉਹਨਾਂ ਗੱਲ ਕਹੀ ਆ, ਉਹਨਾਂ ਨੇ ਵੀ ਉਹੀ ਗੱਲਾਂ ਜਿਹੜੀਆਂ ਕੀਤੀਆਂ ਜਿਹੜੀਆਂ ਅਸੀਂ ਪਹਿਲਾਂ ਕਰਦੇ ਸੀਗੇ। ਜਥੇਦਾਰ ਹਰਪ੍ਰੀਤ ਸਿੰਘ ਹੋਣਾ ਨੇ ਜਿਹੜੀ ਇੰਟਰਵਿਊ ਦਿੱਤੀ ਉਹਦੇ 'ਚ ਕਈ ਸਵਾਲ ਖੜੇ ਕੀਤੇ। ਜਥੇਦਾਰ ਦਾ ਕੰਮ ਕੌਮ 'ਚੋਂ ਸ਼ੰਕਾ ਖਤਮ ਕਰਨੀ, ਗੁੰਮਰਾਹ ਕੁੰਨ ਗੱਲਾਂ ਨੂੰ ਖਤਮ ਕਰਨਾ, ਪਰ ਜੇ ਜਥੇਦਾਰ ਦੇ ਇੰਟਰਵਿਊ ਹੀ ਸ਼ੰਕਾ ਖੜੇ ਕਰ ਦੇਵੇ, ਗੁੰਮਰਾਹ ਕੁੰਨ ਭੰਬਲ ਭੂਸੇ 'ਚ ਪਾ ਦੇਵੇ ਤਾਂ ਮੈਂ ਸਮਝਦਾ ਉਹ ਮੰਦਭਾਗੀ ਗੱਲ ਆ। ਜਥੇਦਾਰ ਹਰਪ੍ਰੀਤ ਸਿੰਘ ਹੋਣਾ ਨੇ ਕਿਹਾ ਮੈਂ ਸਵੈ ਇੱਛਾ ਨਾਲ ਅਹੁਦੇ ਛੱਡਣਾ ਚਾਹੁੰਦਾ, ਦੂਜੇ ਪਾਸੇ ਕਹਿੰਦੇ ਜੇ ਸ਼੍ਰੋਮਣੀ ਕਮੇਟੀ ਚਾਹੁੰਦੀ ਤਾਂ ਅਸਤੀਫੇ ਲੈ ਲਵੇ, ਕਹਿੰਦੇ ਮੈਂ ਪ੍ਰੈਸ਼ਰ 'ਚ ਸੀਗਾ, ਮੈਂ ਨਿਤਨੇਮ ਨਹੀਂ ਸੀ ਕਰ ਪਾਉਂਦਾ ਜਿੰਨਾ ਮੈਨੂੰ ਕਰਨਾ ਚਾਹੀਦਾ। ਕੀ ਜ਼ਿੰਮੇਵਾਰੀ ਦੇ ਬੈਠਾ
ਹੋਇਆ ਇੱਕ ਸਿੱਖ ਹੀ ਜ਼ਿੰਮੇਵਾਰ ਹੈ, ਆਮ ਸਿੱਖ ਨਹੀਂ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ। ਨਾਲੇ ਤੁਸੀਂ ਅਜੇ ਤਾਂ ਤਖ਼ਤ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਤੇ ਵੀ ਹੋ। ਫਿਰ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਵਿਰਸਾ ਸਿੰਘ ਬਟੂਆ ਨੂੰ ਜਥੇਦਾਰ ਲਾ ਲਵੇ, ਕਿਉਂਕਿ ਉਹਨੇ ਕਿਹਾ ਹਿੰਮਤ ਤੇ ਦਲੇਰ ਜਥੇਦਾਰ ਹੋਣਾ ਚਾਹੀਦਾ। ਜਿਹੜੇ ਕੰਮ ਨਾਲੇ ਕਰਵਾਉਣਾ ਚਾਹੁੰਦੀ ਕਰਵਾ ਲੈਣ, ਤਾਂ ਮਤਲਬ ਤੁਹਾਡੇ ਤੋਂ ਕੋਈ ਕੰਮ ਕਰਵਾਉਣਾ ਚਾਹੁੰਦੇ ਸੀ ਜਿਹੜੇ ਤੁਸੀਂ ਕੀਤੇ ਨਹੀਂ ਆ। ਕੌਮ ਉਮੀਦ ਕਰਦੀ ਹੈ ਕਿ ਤੁਸੀਂ ਖੁਲਾਸੇ ਕਰੋ, ਪਰ ਖੁਲਾਸੇ ਕਰਕੇ ਪਛਾਣ ਨਹੀਂ ਹਟਣਾ। ਖੁਲਾਸੇ ਜਿਹਦੇ ਨਾਲ ਕੌਮ ਦਾ ਪੰਥ ਦਾ ਭਲਾ ਹੋਵੇ, ਜਿਸ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਦੀ ਦੁਰਵਰਤੋਂ ਹੋਈ ਆ, ਦੁਰਵਰਤੋਂ ਕੀਤੀ ਜਾ ਰਹੀ ਹੈ, ਉਹਨੂੰ ਕੌਮ ਦੇ ਸਾਹਮਣੇ ਰੱਖੋ, ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਪਰ ਰੱਖੋ ਇਸ ਤਰ੍ਹਾਂ ਕਿ ਜੇ ਪਿਛਾਂ ਨਹੀਂ ਹਟਣਾ। ਦੱਸ ਦਈਏ ਕਿ ਜਦੋਂ ਬੀਤੇ ਦਿਨੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਵੇਂ ਜਥੇਦਾਰ ਗਿਆਨੀ ਰਵੀਰ ਸਿੰਘ ਨੇ ਅਹੁਦਾ ਸੰਭਾਲਿਆ ਸੀ, ਤਾਂ ਉਹਨਾਂ ਦੀ ਇਸ ਰਸਮ ਤੋਂ ਬਾਅਦ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਪ੍ਰੈਸ ਵਾਰਤਾ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕੁਝ ਬਿਆਨ ਦਿੱਤੇ ਜਿਨ੍ਹਾਂ ਨੇ ਨਵੀਂ ਚਰਚਾ ਛੇੜ ਦਿੱਤੀ ਸੀ। ਅਤੇ ਉਹਨਾਂ ਬਿਆਨਾਂ ਦੇ ਵਿੱਚੋਂ ਇੱਕ ਬਿਆਨ ਇਹ ਵੀ ਸੀ ਕਿ ਉਹਨਾਂ ਦੀ ਦਿੱਲੀ ਵਾਲਿਆਂ ਨਾਲ ਯਾਰੀ ਹੈ। ਨਾਲ ਹੀ ਜਥੇਦਾਰ ਨੇ ਇਹ ਵੀ ਕਿਹਾ ਸੀ ਕਿ ਮੈਂ ਇੰਗਲੈਂਡ ਦੇ ਵਿੱਚ ਇੱਕ ਇੰਟਰਵਿਊ ਦੌਰਾਨ ਕਿਹਾ ਸੀ ਜਦੋਂ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ ਉਦੋਂ ਮੈਂ ਘਰ ਚਲਾ ਜਾਵਾਂਗਾ ਅਤੇ ਮੈਂ ਘਰ ਚਲਾ ਗਿਆ। 2024 ਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਹਾਰ ਦੀ ਰਾਜਧਾਨੀ ਪਟਨਾ ਚ ਵਿਰੋਧੀ ਪਾਰਟੀਆਂ ਦੀ ਇੱਕ ਅਹਿਮ ਰਣਨੀਤਿਕ ਮੀਟਿੰਗ ਹੋਈ। ਦੱਸਿਆ ਜਾ ਰਿਹਾ ਕਿ ਇਸ ਮੀਟਿੰਗ ਚ ਵਿਰੋਧੀ ਪਾਰਟੀਆਂ ਨੂੰ ਨਾਲ ਲੈ ਕੇ ਚੱਲਣ ਦੀ ਜ਼ਿੰਮੇਵਾਰੀ ਨਿਤੀਸ਼ ਕੁਮਾਰ ਨੂੰ ਸੌਂਪਣ ਤੇ ਸਹਿਮਤੀ ਬਣੀ। ਸੂਤਰਾਂ ਮੁਤਾਬਕ ਨਿਤੀਸ਼ ਕੁਮਾਰ ਨੂੰ ਵਿਰੋਧੀ ਏਕਤਾ ਦਾ ਕੋਆਰਡੀਨੇਟਰ ਬਣਾਇਆ ਜਾਵੇਗਾ। ਇਸ ਦੌਰਾਨ ਭਾਜਪਾ ਖਿਲਾਫ ਵਿਸ਼ੇਸ਼ ਰਣਨੀਤੀ ਬਣਾਈ ਗਈ ਹੈ। ਇਸ ਤੋਂ ਪਹਿਲਾਂ ਪਟਨਾ 'ਚ ਕਾਂਗਰਸੀ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਮੋਦੀ ਸਰਕਾਰ 'ਤੇ ਨਿਸ਼ਾਨੇ ਕੱਸੇ। ਰਾਹੁਲ ਗਾਂਧੀ ਨੇ ਕਿਹਾ, ਬੀਜੇਪੀ ਨਫ਼ਰਤ ਹਿੰਸਾ ਫੈਲਾਉਣ ਦਾ ਕੰਮ ਕਰ ਰਹੀ ਹੈ, ਇਸ ਲਈ ਅਸੀਂ ਇਕੱਠੇ ਹੋ ਕੇ ਬੀਜੇਪੀ ਨੂੰ ਹਰਾਉਣ ਜਾ ਰਹੇ ਹਾਂ। ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਅੱਜ ਵਿਰੋਧੀ ਨੇਤਾਵਾਂ ਦੀ ਮਹਾ ਬੈਠਕ ਹੋਈ। ਇਸ ਬੈਠਕ ਨੂੰ 2024 ਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਬੇਹੱਦ ਅਹਿਮ ਮੰਨਿਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਬੈਠਕ ਦੇ ਵਿੱਚ ਕਾਂਗਰਸ ਪ੍ਰਧਾਨ ਮੱਲਿਕਾ ਅਰਜੁਨ ਖੜਗੇ, ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ, ਜੇਡੀਯੂ ਨੇਤਾ ਨਿਤੀਸ਼ ਕੁਮਾਰ, ਤਾਮਿਲਨਾਡੂ ਦੇ ਮੁੱਖ ਮੰਤਰੀ MK ਸਟਾਲਿਨ, ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹੋਰ ਕਈ ਰਾਜਨੀਤੀ ਦੇ ਦਿੱਗਜ ਨੇਤਾ ਸ਼ਾਮਲ ਹੋਏ। ਦੱਸ ਦਈਏ ਕਿ ਇਸ ਬੈਠਕ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਨੂੰ ਟੱਕਰ ਦੇਣ ਦੇ ਲਈ ਰਣਨੀਤੀ ਬਣਾਈ ਜਾ ਰਹੀ ਹੈ। ਉੱਥੇ ਇਸ ਬੈਠਕ ਤੋਂ ਪਹਿਲਾਂ ਕਾਂਗਰਸੀ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਬੀਜੇਪੀ ਤੇ ਨਿਸ਼ਾਨੇ ਸਾਧੇ ਅਤੇ ਉਹਨਾਂ ਕਿਹਾ ਕਿ ਬੀਜੇਪੀ ਦੇਸ਼ ਦੇ ਵਿੱਚ ਨਫ਼ਰਤ ਅਤੇ ਹਿੰਸਾ ਫੈਲਾਉਣ ਦਾ ਕੰਮ ਕਰ ਰਹੀ ਹੈ, ਜਿਸ ਕਾਰਨ ਹੁਣ ਅਸੀਂ ਇਕੱਠੇ ਹੋ ਕੇ ਬੀਜੇਪੀ ਨੂੰ ਹਰਾਉਣ ਜਾ ਰਹੇ ਹਾਂ। ਆਪ ਜਾਣਦੇ ਹੋ ਕਿ ਹਿੰਦੁਸਤਾਨ ਮੇਂ ਵਿਚਾਰਧਾਰਾ ਕੀ ਲੜਾਈ ਚੱਲ ਰਹੀ ਹੈ। ਇੱਕ ਤਰਫ ਕਾਂਗਰਸ ਪਾਰਟੀ ਕੀ ਭਾਰਤ ਜੋੜੋ ਵਾਲੀ ਵਿਚਾਰਧਾਰਾ ਔਰ ਦੂਸਰੀ ਤਰਫ ਬੀਜੇਪੀ RSS ਕੀ ਭਾਰਤ ਤੋੜੋ ਵਾਲੀ ਵਿਚਾਰਧਾਰਾ, ਇਹ ਲੜਾਈ ਹੈ। ਔਰ ਇਸੀ ਲਈ ਆਜ ਹਮ ਬਿਹਾਰ ਆਏ ਹੈ, ਕਿਉਂਕਿ ਬਿਹਾਰ ਮੇਂ ਕਾਂਗਰਸ ਪਾਰਟੀ ਕਾ ਜੋ DNA ਹੈ ਵੋ ਬਿਹਾਰ ਮੇਂ ਹੈ। ਆਪਨੇ ਹਮਾਰੀ ਭਾਰਤ ਜੋੜੋ ਯਾਤਰਾ ਮੇਂ ਬਹੁਤ ਮਦਦ ਕੀ। ਹਰ ਸਟੇਟ ਮੇਂ ਅਜੀਬ ਸੀ ਬਾਤ ਥੀ, ਹਰ ਸਟੇਟ ਮੇਂ ਮੈਂ ਪੁੱਛਦਾ ਥਾ ਕਹਾਂ ਸੇ ਆਏ ਹੋ, ਕਹਿਤੇ ਥੇ ਬਿਹਾਰ ਸੇ ਆਇਆ ਹੂੰ। ਜਹਾਂ ਵੀ ਜਾਓ, ਕਰਨਾਟਕ, ਕੇਰਲਾ, ਤਮਿਲਨਾਡੂ, ਆਂਧਰਾ, ਤੇਲੰਗਾਨਾ, ਮਹਾਰਾਸ਼ਟਰ, ਸਭ ਜਗ੍ਹਾ ਬਿਹਾਰ ਕੇ ਲੋਕ ਹਮਾਰੇ ਸਾਥ ਚਲੇ ਥੇ। ਬਿਲਕੁਲ, ਤੋ ਆਪਨੇ ਯਾਤਰਾ ਮੇਂ ਹਮਾਰੀ ਮਦਦ ਕੀ, ਕਿਉਂਕਿ ਆਪ ਵਿਚਾਰਧਾਰਾ ਕੋ ਮਾਨਤੇ ਹੋ ਔਰ ਵਿਚਾਰਧਾਰਾ ਕੋ ਆਪ ਗਹਿਰੀ ਤਰ੍ਹਾਂ ਸੇ ਸਮਝਦੇ ਹੋ। ਬੀਜੇਪੀ ਹਿੰਦੁਸਤਾਨ ਕੋ ਤੋੜਨੇ ਕਾ ਕਾਮ ਕਰ ਰਹੀ ਹੈ, ਨਫ਼ਰਤ ਫੈਲਾਨੇ ਕਾ ਕਾਮ ਕਰ ਰਹੀ ਹੈ, ਹਿੰਸਾ ਫੈਲਾਨੇ ਕਾ ਕਾਮ ਕਰ ਰਹੀ ਹੈ, ਔਰ ਕਾਂਗਰਸ ਪਾਰਟੀ ਜੋੜਨੇ ਕਾ ਕਾਮ ਕਰ ਰਹੀ ਹੈ ਔਰ ਮੁਹੱਬਤ ਫੈਲਾਨੇ ਕਾ ਕਾਮ ਕਰ ਰਹੀ ਹੈ। ਕਿਉਂਕਿ ਆਪ ਜਾਣਦੇ ਹੋ, ਆਪ ਬਹੁਤ ਅੱਛੀ ਤਰ੍ਹਾਂ ਜਾਣਦੇ ਹੋ ਕਿ ਨਫ਼ਰਤ ਕੋ ਨਫ਼ਰਤ ਸੇ ਨਹੀਂ ਕਾਟਾ ਜਾ ਸਕਤਾ ਹੈ, ਨਫ਼ਰਤ ਕੋ ਸਿਰਫ ਮੁਹੱਬਤ ਕਾਟ ਸਕਤੀ ਹੈ ਔਰ ਹਮ ਨਫ਼ਰਤ ਸੇ ਲੜਤੇ ਹੈ, ਇਸ ਲਈ ਹਮ ਮੁਹੱਬਤ ਕੀ ਬਾਤ ਕਰਤੇ ਹੈ। ਯਹਾਂ ਪੇ ਦੇਸ਼ ਕੇ ਸਭ ਓਪੋਜੀਸ਼ਨ ਕੀ ਪਾਰਟੀਆਂ ਆਈ ਹੈ, ਏਕ ਸਾਥ ਮਿਲਕਰ
हम बीजेपी को हराने जा रहे हैं। उसी बैठक तो बाद हुन सूत्रा दे हवाले तो एवी खबर सामने आ रही है कि 2024 दे विच विरोधी पार्टियां नू नाल लेके चलन दी जिम्मेदारी जेडीयू नेता अते बिहार दे मुख्यमंत्री नीतीश कुमार नू सौंपण ते सहमति बनी है। सूत्रा मुताबिक नीतीश कुमार विरोधी धिरां दे कन्वीनर होंगे। पिछले कई दिनों तो हिंदू संगठनों वालों आदि पुरुष फिल्म दे खिलाफ रोस जताया जा रहा है। इस तहत अज कुछ हिंदू जथेबंदियों वालों आदि पुरुष फिल्म बंद करवाने लई पटियाले दे PVR सिनेमा सामने विरोध प्रदर्शन किया गया। इस दौरान प्रदर्शनकारियों ने मॉल दे मेन गेट दे अंदर दाखिल होने की कोशिश की अते पुलिस नाल धक्का मुक्की की। पुलिस ने सारे प्रदर्शनकारियों नूं खदेड़ दिता, जिस उपरंत हिंदू जथेबंदियों ने डिप्टी कमिश्नर नूं मंग पत्र सौंपिया। पटियाला राजपुरा मार्ग ते उस वक्त माहौल तनावपूर्ण हो गया जदों सिटी मॉल स्थित PVR सिनेमा दे विच लगी हिंदी फिल्म आदि पुरुष दा विरोध करन दे लई हिंदू जथेबंदियां दी कार कोल मौके ते पहुंच गए, जिन्हां नूं DSP जसवंत सिंह वाला दी अगवाई विच पुलिस वल्लों रोकिया गया। अते इस दरमियान मॉल दे मेन गेट अंदर दाखिल होण दी जदों प्रदर्शनकारियां वल्लों कोशिश कीती गई तां पुलिस नाल धक्का मुक्की हो गई अते पुलिस ने सारे प्रदर्शनकारियां नूं खदेड़ दिता, जिस उपरंत हिंदू जथेबंदियां दे आगुआं ने डिप्टी कमिश्नर तक पहुंच कीती। फिल्म का विरोध करना आए हुए सारे संगठन मिल उस श्री राम भगवान की बेइज्जती की गई है, हिंदुओं का अपमान किया गया, हनुमान जी को गलत लगाया गया, सीता माता जी को गलत लगाया गया। प्रशासन में मिले हैं उत्तर से PVR लगा PVR अगला स्टेप देखा भी नहीं करांगे, कुछ ना कुछ तो करांगे। शहर दिया सारिया है सारे हिंदू करो और मरो पंचानंदगिरी दीपक उसी चला गई करो और मरो साडे जगत गुरु पंचानंद गिरी जी महाराज जी दे विरोधी पार्टियां दे निशाने ते मान सरकार। नवजोत सिद्धू ने कहा आखिरकार भीख वाला कटोरा बाहर आया, बकरे की मां कद तक खैर मनाएगी। विक्रम मजीठिया का मुख्यमंत्री भगवंत मान से वड्डा इल्जाम। मजीठिया ने कहा मुख्यमंत्री ने शराब पी के लिया विधानसभा की कार्रवाई च हिस्सा, सदन के गेट से एलकोहलिक मीटर लाजमी किया जाए। राजा वड़िंग का भगवंत मान को करारा जवाब। वड़िंग ने कहा राहुल गांधी ट्रक ड्राइवर दियां मुश्किलां सुन रहे, ट्रांसपोर्ट मंत्री वजो मेरे कार्यकाल च पंजाब दे मालीए च होया वाधा। दिल्ली नाल यारी बारे ज्ञानी हरप्रीत सिंह दे बयान ते विवाद। बलवंत सिंह राजवाणा ने की इस बयान की करड़ी निखेधी, नाल ही क्या तुहाडी ए यारी सानू पंथ नाल गद्दारी लगती है। अते जथेदार बलजीत सिंह दादूवाल ने किया राजवाणा दे बयान दा समर्थन। दादूवाल ने कहा जथेदार दा काम कौम दे शंके दूर करना हुंदा है, पर तुहाडा बयान होर शंके वधा रहा है। इस दे नाल ही अपने जसवीर नूं दिओ इजाजत। सेहतमंद रहो, सुरक्षित रहो, ते देखते रहो TV पंजाब।